ਲੁਧਿਆਣਾ ਦੇ ਦੱਖਣ ਹਲਕੇ 'ਚ ਸਾਂਸਦ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਦਿਵਿਆਂਗ ਲੋਕਾਂ ਦੇ ਲਈ ਕੈਂਪ ਲਗਾਇਆ ਗਿਆ। ਇਸ ਕੈਂਪ 'ਚ 13 ਲੱਖ ਤੋਂ ਅਧਿਕ ਕੀਮਤ ਦੇ ਟਰਾਈ ਸਾਈਕਲ ਅਤੇ ਵੀਲ ਚੇਅਰ ਮੁਹੱਈਆ ਕਰਵਾਇਆ ਗਿਆ। ਇਸ ਅਵਸਰ ਤੇ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਅਸੀਂ ਪਿਛਲੇ 4 ਸਾਲਾਂ ਤੋਂ ਇਸ ਪ੍ਰਕਾਰ ਦੇ ਕੈਂਪ ਲਗਾ ਰਹੇ ਹਾਂ ਅਤੇ ਦਿਵਿਆਂਗ ਲੋਕਾਂ ਦੀ ਮਦਦ ਕਰ ਰਹੇ ਹਾਂ। ਕੋਈ ਕੋਸ਼ਿਸ਼ ਹੈ ਕਿਉਂਕਿ ਇਹ ਸਪੈਸ਼ਲੀ ਡਿਸੇਬਲਡ ਜੋ ਲੋਕ ਹੈ ਜਿਨਕੋ ਕਹੀਂ ਜਾਣੇ ਕੇ ਲੀਏ ਕਿਸੀ ਕੇ ਸਹਾਰੇ ਕੀ ਜ਼ਰੂਰਤ ਹੈ। ਅਗਰ ਹਮ ਉਨਕੋ ਟਰਾਈ ਸਾਈਕਲ ਦੇ ਦੇਂਗੇ ਜਿਸਸੇ ਉਹ ਆਪਣੀ ਮਨ ਮਰਜ਼ੀ ਸੇ ਬਾਹਰ ਨਿਕਲ ਸਕਤੇ ਹੈ, ਮਨ ਮਰਜ਼ੀ ਸੇ ਜਾ ਸਕਤੇ ਹੈ। ਅਗਰ ਕਿਸੀ ਕੋ ਵੀਲ ਚੇਅਰ ਹੈ ਵੋ ਦੇ ਦੇਂਗੇ ਤੋ ਵੋ ਆਪਣੇ ਉਸ ਪੇ ਬੈਠ ਸਕਤਾ ਹੈ, ਕਹੀਂ ਘਰ ਮੇਂ ਹੀ ਦੂਸਰੇ ਕਮਰੇ ਤੱਕ ਜਾ ਸਕਤਾ ਹੈ। ਤੋ ਇਹ ਬਹੁਤ ਛੋਟੀ ਛੋਟੀ ਜੀ ਕਲਚਿਸ ਹੈ, ਫੌੜੀਆਂ ਹੈ ਦੇ ਦੇਂਗੇ, ਕਾਨ ਕੀ ਮਸ਼ੀਨ ਹੈ ਜਿਸਕੋ ਬਜ਼ੁਰਗੋ ਸੁਣਤਾ ਨਹੀਂ ਕੇ ਜਾਨ, ਕਾਨ ਕੀ ਮਸ਼ੀਨ ਅਗਰ ਉਸਕੇ ਲੱਗ ਜਾਏਗੀ, ਯਹੀ ਛੋਟੇ ਛੋਟੇ ਕਾਮ ਹੈ ਜੇ। ਲੇਕਿਨ ਇਨਕੇ ਲਈ ਇਹ ਬਹੁਤ ਬੜੀ ਬਾਤ ਹੈ। ਪੋਲੀਟੀਕਲ ਲੋਕੋਂ ਕੋ ਜਾਂ ਬਾਕੀ ਪਾਰਟੀਆਂ ਕੋ ਇਸ ਤਰ੍ਹਾਂ ਵੀ ਜ਼ਰੂਰ ਸੋਚਣਾ ਚਾਹੀਏ। ਇੱਕ ਅਕੇਲਾ ਬਿਆਨਬਾਜ਼ੀ ਦੇ ਕੇ ਬੜੀ ਬੜੀ ਬਾਤਾਂ ਕਰਕੇ ਉਹ ਕੰਮ ਨਹੀਂ ਹੈ। ਸਮਾਜ ਕੋ ਜੋ ਸਭਸੇ ਜ਼ਿਆਦਾ ਜਿਸਕੋ ਜ਼ਰੂਰਤ ਹੈ ਸਮਾਜ ਕੇ ਹਿੱਸੇ ਕੋ ਵਹਾਂ ਤੱਕ ਵੀ ਪਹੁੰਚ ਕਰਨੀ ਚਾਹੀਏ। ਤੋ ਮੇਰੀ ਕੋਸ਼ਿਸ਼ ਇਹ ਰਹੀ ਹੈ ਲਗਾਤਾਰ, ਮੈਂ ਹਰ ਸਾਲ ਇਹ ਕੈਂਪ ਲਗਾਤਾ ਹੂੰ ਔਰ ਕਰੋੜਾਂ ਰੁਪਈਏ ਕਾ ਸਮਾਨ ਹੈ ਜੋ ਆਪ ਦੇਖ ਲਓ, ਇਤਨੇ ਬੜੇ ਕੈਂਪ ਕਹੀਂ ਲਗੇ ਹੂੰ ਤੋ ਮੈਂ ਇਸਕੀ ਕਿਸੀ ਨੇ ਲਗਾਏ ਹੂੰ। ਇਹ ਕੋਈ ਪੋਲੀਟੀਕਲ ਉਸਕੇ ਲੀਏ ਨਹੀਂ ਹੈ, ਇਸਕੇ ਲੀਏ ਕੋਈ ਪਾਰਟੀਬਾਜ਼ੀ ਜਾਂ ਪੋਲੀਟੀਕਲ ਲਾਹਾ ਲੈਣੇ ਕੇ ਲੀਏ ਨਹੀਂ ਹੈ। ਇਹ ਤੋ ਖਾਸ ਲੋਕ ਹੈ ਜੋ ਭਗਵਾਨ ਕੇ ਭੇਜੇ ਹੂਏ ਔਰ ਅਗਰ ਹਮੇ ਮੌਕਾ ਕੁਛ ਬਣਨੇ ਕਾ ਮਿਲਤਾ ਹੈ ਤੋ ਹਮੇ ਸੇਵਾ ਇਹ ਜ਼ਰੂਰ ਕਰਨੀ ਚਾਹੀਏ। ਬਿਆਨਬਾਜ਼ੀ ਕੀ ਬਾਤ ਕਰ ਰਹੇ ਅੱਜ ਸਾਡੇ ਹਲਕਾ ਦੱਖਣੀ ਦੇ ਵਿੱਚ ਸਰਦਾਰ ਰਵਨੀਤ ਸਿੰਘ ਜੀ ਬਿੱਟੂ ਨੇ ਬਹੁਤ ਵਧੀਆ ਉਪਰਾਲਾ ਜਿਹੜਾ ਅੱਜ ਤੋਂ 3-4 ਮਹੀਨੇ ਪਹਿਲਾਂ ਕੈਂਪ ਲਾਇਆ ਸੀ ਉਹ ਵਾਅਦੇ ਨੂੰ ਪੂਰਾ ਕਰਦੇ ਹੋਏ ਅੱਜ ਸਾਰਿਆਂ ਨੂੰ ਟਰਾਈ ਸਾਈਕਲ ਜਿਹਨੂੰ ਅੰਗ ਲੱਗਣ ਵਾਲੇ ਆ ਡੁਪਲੀਕੇਟ ਅੰਗ ਅਤੇ ਕੰਨਾਂ ਦੀਆਂ ਮਸ਼ੀਨਾਂ ਦੇਣ ਦਾ ਜਿਹੜਾ ਵਾਅਦਾ ਕੀਤਾ ਸੀ ਅੱਜ ਪੂਰਾ ਹੋਣ ਜਾ ਰਿਹਾ। ਬੜੀ ਖੁਸ਼ੀ ਦੀ ਗੱਲ ਆ ਵੀ ਜਿਹੜਾ ਕਾਂਗਰਸ ਪਾਰਟੀ ਦੇ ਦੌਰਾਨ ਇਸ ਤਰ੍ਹਾਂ ਦੇ ਉਪਰਾਲੇ ਸਰਦਾਰ ਰਵਨੀਤ ਸਿੰਘ ਜੀ ਬਿੱਟੂ ਪਹਿਲ ਦੇ ਆਧਾਰ 'ਤੇ ਹਲਕਾ ਦੱਖਣੀ ਨੂੰ ਕਰ ਰਹੇ ਨੇ ਔਰ ਵਾਰਡ ਨੰਬਰ 32 ਤੋਂ ਜਿੰਨੇ ਵੀ ਆਪਣੇ ਸੰਗਤ ਆ ਉਹ ਬਹੁਤ ਹੀ ਧੰਨਵਾਦ ਕਰਦੀ ਆ ਅਤੇ ਖੁਸ਼ੀ ਪ੍ਰਗਟ ਕਰਦੀ ਆ ਵੀ ਜਿਹੜਾ ਇਸ ਇਲਾਕੇ ਦੇ ਵਿੱਚ ਨੂੰ ਪਹਿਲ ਦੇ ਆਧਾਰ 'ਤੇ ਲਿਆ ਜਾਂਦਾ ਹੈ। ਕੁਲਵੀਰ ਰਾਹੀ ਦੀ ਸਪੈਸ਼ਲ ਰਿਪੋਰਟ ਦੇ ਨਾਲ ਬਿਊਰੋ ਰਿਪੋਰਟ ਦਾ ਟੀਵੀ ਐਨ ਆਰ ਆਈ।